सत श्री अकाल, तुसी वेख रहे हो पंजाब मिल यूएसए टीवी। पंजाब चर्चा दे विच स्वागत, मैं हाँ संजीव यश खन्ना। अज असी गल करांगे कि दुनिया दे विच ज्यों ज्यों टेक्नोलॉजी ने तरक्की की, इंडस्ट्रियलाइजेशन हुई, तो दुनिया दे विच की बदलाव आया। साड़ी हिस्ट्री कहती है कि इंसान पहला जंगलों रहिंदा हुंदा सी, बिल्कुल जानवरों वांग रहिंदा हुंदा सी, पर जदों शिकार करन वास्ते उन्हें सब तो पहला हथियार बनाया, वह सब तो पहला हैंड टूल सी जिसका इस्तेमाल करना इंसान ने सीखा। फिर उस तो बाद कहानी अगे वधदी आ, अग की खोज होंदी आ, ते कहिंदे जिवें ही अग की खोज होई उहदा दिमाग भी रोशन हो गया, उहदे विचार रोशन हो गए, यानी कि उन्हूं बुद्धि आ गई। फिर उस बुद्धि का इस्तेमाल करते हुए अगे वध्या। फिर पहीए की खोज होंदी है, ते जिवें ही पहीए की खोज होंदी है उवें ही तरक्की का जो पहीए अगे घूमना शुरू हो जाता है, और पड़ा दर पड़ा तरक्की करता हुआ इंसान अज 2024 तक पहुँच जाता है। सो ये सारा पड़ा इंसान नू कितों तक तरक्की बख्शद, उसकी सोच नू कितों तक पुख्ता करता है, और इंसान अजे भी जानवर है कि इंसान बन चुका है, ये भी देखने वाली गल है। क्योंकि बहुते केसां दे विच यही चीज़ सामने आती है कि वैसे तो बहुत वधिया हुंदा, बहुत सोहणियां गल्लां, बहुत सोहणे विचार, पर माड़ा जिहा जदों प्रैशर पैंदा ना किसे इंसान की बुद्धि दे उत्ते, उहदियां भावनावां दे उत्ते, फौरन उहदे अंदरों जानवर बाहर आ जांदा। फिर वह बोलण लगा, अग्गा पिछा नहीं देखदा, कुट मारते भी उत्तर आउंदा है, और इहो जिहियां घटनावां हो जांदियां ने कि दो देशां दे विच युद्ध खड़ा हो जांदा है। जबकि ये लड़ना झगड़ना असं देखते हैं जंगल दे विच, किवें जानवरों ने आफत दे विच सिंघ फसाए होंदे ने, किवें जानवर एक दूजे नाल पंजियां नाल लड़दे ने, दंदां नाल लड़दे ने, उही काम इंसान शुरू कर दिंदा है, जंगा शुरू कर दिंदा है। सो किते ना किते हजे भी जानवर जीउंदा है इंसान दे अंदर, जो टाइम टाइम ते बाहर आउंदा है ते अपनी कार्रवाई करदा है, ते सब दे वास्ते मुसीबतां खड़ियां करदा है। पर जे असी इहदा पॉजिटिव पक्ष देखिए कि इंडस्ट्री ने टैक्नोलॉजी ने की सोच दित्ती, मानव का विकास किदा होया, मनुखी समाज का विकास किदा होया, ये सारा असी समझण की कोशिश करांगे इकोनॉमी दे एंगल तो भी, ते इंसान दे जीवन दे एंगल तो भी। मेरे नाल स्टूडियोज़ दे विच मौजूद ने इकोनॉमिस्ट राजीव खोसला। राजीव जी, वेलकम टू पंजाब चर्चा। मेहरबानी जी खन्ना साहब, बहुत बहुत। सो जिस तरह मैं कहा कि शिकार करन वास्ते सब तो पहला जिहड़ा हथियार बनाया इंसान ने, जदों वह जानवर से जंगलों च रहिंदा सी शिकार करदा सी, तो वह पहला हथियार वह पहला हैंड टूल से, फिर उसका उसने इस्तेमाल करना शुरू किया, तो एक कहानी अगे वधदी है, इंडस्ट्रियल रेवोल्यूशन आउंदी है, तो इंडस्ट्रियल रेवोल्यूशन ने साडी सोच नूं भी प्रभावित किया, इत्थों तक कि साडे एजुकेशन सिस्टम नूं भी प्रभावित किया। तो सियाणे कहिंदे ने कि एजुकेशन सिस्टम नूं इत्थे तक प्रभावित किया कि जिहड़े इस इंडस्ट्री रेवोल्यूशन के मालिक ने, वड्डे वड्डे बिजनेस हाउसिस के मालिक ने, जिन्हां नूं अपनी इंडस्ट्री वास्ते बंदे चाहिए ने काम करन वाले, वह कहिंदे ने कि एजुकेशन सिस्टम नूं इदां दा बना दिओ कि चाहे वह वाइट कॉलर जॉब होवे, चाहे वह ब्लू कॉलर जॉब होवे, कोई भी जॉब होवे, सानूं ओबीडिएंट वर्कर्स चाहिए ने, सोचण वाले दिमाग नहीं चाहिए, थिंकर्स नहीं चाहिए, ओबीडिएंट वर्कर्स चाहिए ने, बस जो कह दिओ करी जाण, करी जाण, अगों कोई सवाल ना पुछण, चाहे घट वेजिज होण, घट तनखाह दिती जावे, चाहे उन्हां दा जीवन दा जिहड़ा लाइफ स्टाइल है, लिविंग स्टैंडर्ड है, स्टैंडर्ड ऑफ लिविंग है बिल्कुल डाउन होवे, चाहे वह गरीबी च जीवन, पर अगों कोई सवाल ना पुछण, असी जिद्दां दी मर्जी उन्हां नूं रोटी दे दईए, जिद्दां दी मर्जी लिविंग कंडीशन दे दईए, जो मर्जी उन्हां दी सेहत नाल करिए, जो मर्जी उन्हां दी सिक्ख्या नाल करिए, वह अगों सोचण ना, सवाल ना पुछण, ओबीडिएंट वर्कर्स चाहिए ने। सो इत्थों तक एजुकेशन सिस्टम नूं प्रभावित किया गया, ये एक्सपर्ट्स मानते हैं। सो नाओ थोड़े नाल डिस्कस करते हैं असी कि ये इंडस्ट्रियल रेवोल्यूशन है कि जिसने मानव की सोच नूं, मानव के जीवन नूं प्रभावित किया। राजीव जी साहब, देखो जिहड़ा इंडस्ट्रियल रेवोल्यूशन या पंजाबी दे विच जिहनूं असीं जदों इहदा तर्जमा करके बोलदे आ, इहनूं कहिंदे असीं उद्योगिक क्रांति। जिहड़ी उद्योगिक क्रांति है, हजे तक दीआं चार उद्योगिक क्रांतियां होईआं, जदों असीं पिछले 200 साल दा, 250 साल दा, 300 साल दा इतिहास चक के देखदे आ, फिर इक शताब्दी दे विच इक उद्योगिक क्रांति आई है। असीं 19th सेंचुरी की गल करते हैं तो उत्थे जिहड़ी उद्योगिक क्रांति आई सी, जिस तरह तुसीं दस्सिया वी बहुत पहलों क्रांति जिहड़ी आई सी उह पहीए दे अविष्कार दे नाल आई सी, जदों पहीए दा इनवेंशन हुई।
ਹੁਣ ਕੀ ਹੋਇਆ ਪਹੀਏ ਤੋਂ ਬਾਅਦ ਚਲਦੇ ਚਲਦੇ ਜਿਹੜੀ ਦੂਜੀ ਕ੍ਰਾਂਤੀ ਆਈ ਹੈ ਉਹ ਸਟੀਮ ਦੇ ਨਾਲ ਆਈ ਹੈ, ਭਾਫ਼ ਦੇ ਨਾਲ ਆਈ ਹੈ। ਜਦੋਂ ਭਾਫ਼ ਬਣਨੀ ਸ਼ੁਰੂ ਹੋ ਗਈ, ਜਿਹੜੀਆਂ ਉਸ ਵੇਲੇ ਦੀਆਂ ਇੰਡਸਟਰੀਜ਼ ਸੀਗੀਆਂ ਉਹਨਾਂ ਨੇ ਭਾਫ ਦੇ ਨਾਲ ਜ਼ਿਆਦਾ ਪੈਦਾਵਾਰ ਕਰਨੀ ਸ਼ੁਰੂ ਕਰਤੀ। ਭਾਵ ਇਹਦਾ ਇਹ ਹੈ ਵੀ ਉਸ ਵੇਲੇ ਕਿਉਂਕਿ ਜ਼ਿਆਦਾਤਰ ਟੈਕਸਟਾਈਲ ਇੰਡਸਟਰੀ ਸੀ, ਕੱਪੜੇ ਦਾ ਕਾਰੋਬਾਰ ਜ਼ਿਆਦਾ ਹੁੰਦਾ ਸੀ, ਤਾਂ ਇਸ ਕਰਕੇ ਉਹਦੀ ਜਿਹੜੀ ਪ੍ਰੋਡਕਸ਼ਨ ਹੈ, ਪੈਦਾਵਾਰ ਜਿਹੜੀ ਹੈ, ਭਾਫ਼ ਦੇ ਨਾਲ ਮਸ਼ੀਨਾਂ ਜਦੋਂ ਚੱਲਣੀਆਂ ਸ਼ੁਰੂ ਹੋ ਗਈਆਂ, ਜਿਹੜੀ ਹੱਥ ਦੇ ਨਾਲ ਪਹਿਲਾਂ ਕੰਮ ਕੀਤਾ ਜਾਂਦਾ ਸੀ ਉਹ ਕੰਮ ਜਿਹੜਾ ਸੀ ਮਸ਼ੀਨਾਂ ਨੇ ਲੈ ਲਿਆ, ਔਰ ਉਹ ਮਸ਼ੀਨਾਂ ਭਾਫ਼ ਦੇ ਨਾਲ ਚੱਲਣੀਆਂ ਸ਼ੁਰੂ ਹੋ ਗਈਆਂ। ਸੋ ਪਹਿਲੀ ਕ੍ਰਾਂਤੀ ਜਿਹੜੀ ਆਈ ਸੀ ਉਹ ਆਈ ਸੀਗੀ ਸਟੀਮ ਨੂੰ ਲੈ ਕੇ, ਔਰ ਨਾਲ ਇਹਦੇ ਜਿਹੜਾ ਸਟੀਮ ਇੰਜਨ ਬਣਿਆ ਸੀ ਉਹ ਵੀ ਇਹਦੇ ਨਾਲ ਹੀ ਢੁੱਕਦਾ ਜਾ ਕੇ, ਬਈ ਜਿਹੜਾ ਰੇਲਵੇ ਦਾ ਸਟੀਮ ਇੰਜਨ ਸੀਗਾ ਉਹ ਵੀ ਨਾਲ ਇਹਦੇ ਜੁੜ ਗਿਆ ਜਾ ਕੇ। ਸੋ ਪਹਿਲੀ ਕ੍ਰਾਂਤੀ ਭਾਫ਼ ਦੇ ਨਾਲ ਆਈ, ਜਦੋਂ ਸਾਡੇ ਕੋਲ ਪੈਦਾਵਾਰ ਜ਼ਿਆਦਾ ਸ਼ੁਰੂ ਹੋ ਗਈ, ਹੱਥ ਦੀ ਜਗ੍ਹਾ ਮਸ਼ੀਨਾਂ ਆ ਗਈਆਂ, ਮਸ਼ੀਨਾਂ ਦੇ ਵਿੱਚ ਰਾ ਮਟੀਰੀਅਲ ਜਿਹੜਾ ਹੈਗਾ ਉਹਨੂੰ ਇੱਕ ਜਗ੍ਹਾ ਤੋਂ ਦੂਜੇ ਜਗ੍ਹਾ ਤੇ ਲੈ ਕੇ ਜਾਣਾ, ਜਾਂ ਜਿਹੜਾ ਫਿਨਿਸ਼ਡ ਪ੍ਰੋਡਕਟਸ ਹੈ ਜਿਹੜੀ ਪੂਰੀ ਤਰੀਕੇ ਦੇ ਨਾਲ ਬਣ ਗਈਆਂ ਚੀਜ਼ਾਂ ਉਹਨਾਂ ਦੀ ਸੇਲ ਕਰਨੀ ਦੂਜੇ ਪਾਸੇ ਦੂਜੇ ਸ਼ਹਿਰ ਦੇ ਵਿੱਚ ਜਾ ਕੇ ਜਿਹੜੀ ਉਹਦੀ ਸੇਲ ਕਰਨੀ ਹੈ ਉਹ ਸੌਖੀ ਹੋ ਗਈ। ਸੋ ਇਹ ਪਹਿਲੀ ਕ੍ਰਾਂਤੀ ਜਿਹੜੀ ਸੀ ਉਦਯੋਗਿਕ ਕ੍ਰਾਂਤੀ ਇਹਦੇ ਨਾਲ ਜੁੜਦੀ ਹੈ। ਇਸ ਤੋਂ ਬਾਅਦ ਸਮਾਂ ਚੱਲਦਾ ਰਿਹਾ, 20ਵੀਂ ਸ਼ਤਾਬਦੀ ਆ ਗਈ। 20ਵੀਂ ਸ਼ਤਾਬਦੀ ਦੇ ਵਿੱਚ ਸਾਡੇ ਕੋਲ ਦੂਸਰੀ ਉਦਯੋਗਿਕ ਕ੍ਰਾਂਤੀ ਆਈ। ਦੂਜੀ ਜਿਹੜੀ ਉਦਯੋਗਿਕ ਕ੍ਰਾਂਤੀ ਸੀ ਇਹ ਆਈ ਸੀ ਆਲਮੋਸਟ 1876 ਦੇ ਵਿੱਚ, 1876 ਦੇ ਵਿੱਚ। ਇਸ ਕ੍ਰਾਂਤੀ ਦੇ ਵਿੱਚ ਕੀ ਹੋਇਆ ਸੀਗਾ ਕਿ ਸਾਡੇ ਕੋਲ ਲਾਈਟ ਦੀ ਇਨਵੈਂਸ਼ਨ ਹੋ ਗਈ ਸੀ, ਜਿਹੜੀ ਇਲੈਕਟ੍ਰੀਸਿਟੀ ਹੈ। ਇਸ ਤੋਂ ਪਹਿਲਾਂ ਬੱਤੀ ਨਹੀਂ ਸੀ ਹੁੰਦੀ, ਹੁਣ ਜਿਹੜੀ ਹੈ ਇਲੈਕਟ੍ਰੀਸਿਟੀ ਜਾਂ ਲਾਈਟ ਜਾਂ ਬੱਤੀ ਜਿਹੜੀ ਹੈਗੀ ਹੈ ਉਹ ਆ ਗਈ। ਉਹਦੇ ਨਾਲ ਮਸ਼ੀਨਾਂ ਜਿਹੜੀਆਂ ਸੀ ਉਹ ਹੋਰ ਤੇਜ਼ ਕੰਮ ਕਰਨਾ ਸ਼ੁਰੂ ਹੋ ਗਈਆਂ। ਜਿਹੜੀ ਪੈਦਾਵਾਰ ਪਿਛਲੀ ਕ੍ਰਾਂਤੀ ਤੋਂ ਸ਼ੁਰੂ ਹੋਈ ਸੀ ਉਹ ਪੈਦਾਵਾਰ ਇੱਥੇ ਜਾ ਕੇ ਹੋਰ ਤੇਜ਼ ਹੋ ਗਈ। ਇਹ ਇੱਕ ਚੇਂਜ ਆ ਗਈ। ਚੇਂਜ, ਜਦੋਂ ਅਸੀਂ ਵਰਡ ਚੇਂਜ ਕਹਿੰਦੇ, ਚੇਂਜ ਦਾ ਮਤਲਬ ਹੈ ਤਬਦੀਲੀ। ਤਬਦੀਲੀ ਕੀ ਹੁੰਦੀ ਹੈ? ਤਬਦੀਲੀ ਹੁੰਦੀ ਹੈ ਦੋ ਟਾਈਮ ਪੀਰੀਅਡਸ ਦੇ ਵਿੱਚ ਜਿਹੜਾ ਇੱਕ ਡਿਫਰੈਂਸ ਹੋਵੇ, ਇੱਕ ਅੰਤਰ ਹੋਵੇ। ਜੋ ਅੱਜ ਅਸੀਂ 2024 ਦੇ ਵਿੱਚ ਬੈਠੇ ਹਾਂ, 21 ਜਨਵਰੀ 2024 ਜੋ ਅਸੀਂ ਗੱਲ ਕਰ ਰਹੇ ਹਾਂ, ਹੋ ਸਕਦਾ ਆਉਣ ਵਾਲੇ ਟਾਈਮ ਦੇ ਵਿੱਚ ਖੰਨਾ ਸਾਹਿਬ 29-30, 2034-2050 ਤੱਕ ਪਹੁੰਚਦੇ ਅੰਮ੍ਰਿਤ ਕਾਲ ਤੋਂ ਵੀ ਅੱਗੇ ਜਾ ਕੇ ਬਹੁਤ ਵੱਡੀ ਕੋਈ ਚੇਂਜ ਆ ਜਾਏ। ਉਸ ਚੀਜ਼ ਨੂੰ ਅਸੀਂ ਤਬਦੀਲੀ ਕਹਿੰਦੇ ਹਾਂ ਜਦੋਂ ਦੋ ਟਾਈਮ ਪੀਰੀਅਡਸ ਦੇ ਵਿੱਚ ਅਸੀਂ ਡਿਫਰੈਂਸ ਦੇਖਦੇ ਹਾਂ। ਇਹ ਜਿਹੜਾ ਅੰਤਰ ਸੀਗਾ ਜਦੋਂ ਮੈਂ ਦੱਸਿਆ ਵੀ 19ਵੀਂ ਤੇ 20ਵੀਂ ਸ਼ਤਾਬਦੀ ਦੇ ਵਿੱਚ ਜਿਹੜੇ ਅੰਤਰ ਆਏ ਉਹਨਾਂ ਨੂੰ ਅਸੀਂ ਇੰਡਸਟਰੀਅਲ ਰੈਵੋਲਿਊਸ਼ਨ ਇੱਕ ਚੇਂਜ ਦੇ ਤੌਰ ਦੇ ਉੱਤੇ ਉਚਾਰਦੇ ਹਾਂ। ਉਹਦਾ ਨਾਮ ਜਿਹੜਾ ਟੈਕਨੀਕਲ ਟਰਮਸ ਦੇ ਵਿੱਚ ਦਿੱਤਾ ਉਹਨੂੰ ਉਦਯੋਗਿਕ ਕ੍ਰਾਂਤੀ ਦਿੱਤਾ। ਇਹ ਜਿਹੜੀ ਦੂਜੀ ਉਦਯੋਗਿਕ ਕ੍ਰਾਂਤੀ ਸੀ ਉਹ ਬਿਜਲੀ ਦੇ ਨਾਲ ਆਈ। ਬਿਜਲੀ ਦੇ ਨਾਲ ਮਸ਼ੀਨਾਂ ਹੋਰ ਵਧੀਆ ਤਰੀਕੇ ਨਾਲ ਚੱਲਣੀਆਂ ਸ਼ੁਰੂ ਹੋ ਗਈਆਂ। ਈਵਨ ਐਕਸਪੋਰਟ ਹੋਣਾ ਸ਼ੁਰੂ ਹੋ ਗਿਆ। ਪਹਿਲਾਂ ਤਾਂ ਕੀ ਸੀਗਾ ਕਿ ਐਕਸਪੋਰਟ ਨਹੀਂ ਸੀ ਹੁੰਦਾ, ਵਿਦ ਇਨ ਦਾ ਕੰਟਰੀਜ਼ ਹੋ ਰਿਹਾ ਸੀ ਕੰਮ, ਕਿਉਂਕਿ ਇਸ ਟਾਈਮ ਦੌਰਾਨ ਬ੍ਰਿਟਿਸ਼ ਦੀ, ਪੋਰਟੁਗੀਜ਼ ਦੀ, ਬ੍ਰਿਟਿਸ਼ ਦੀ, ਫ੍ਰੈਂਚ ਦੀਆਂ, ਡੱਚ ਦੀਆਂ ਕਲੋਨੀਜ਼ ਬਣ ਗਈਆਂ ਸੀ। ਉੱਥੋਂ ਰਾ ਮਟੀਰੀਅਲ ਲੈ ਕੇ ਆਉਣਾ, ਉੱਥੇ ਜਾ ਕੇ ਸੇਲ ਕਰਨੀ ਆਪਣੇ ਕੱਪੜੇ ਦੀ, ਉਹ ਸੌਖੀ ਹੋ ਗਈ। ਸੋ ਇਹ ਬਿਜਲੀ ਨੇ ਇਸ ਚੀਜ਼ ਨੂੰ ਵੀ ਹੁੰਗਾਰਾ ਦਿੱਤਾ। ਤੀਸਰੀ ਜਿਹੜੀ ਕ੍ਰਾਂਤੀ ਆਈ ਉਹ ਆਉਂਦੀ ਹੈ ਜੀ 1960-70 ਦੇ ਵਿੱਚ। ਇੱਥੇ ਦੋ ਚੀਜ਼ਾਂ ਤੁਸੀਂ ਮੈਂਸ਼ਨ ਕੀਤੀਆਂ ਨੇ। ਪਹਿਲੀ ਕ੍ਰਾਂਤੀ ਉਦੋਂ ਆਉਂਦੀ ਹੈ ਜਦੋਂ ਸਟੀਮ ਇੰਜਨ ਜਾਂ ਸਟੀਮ ਦੇ ਨਾਲ ਇੰਡਸਟਰੀ ਨੂੰ ਚਲਾਉਣਾ ਸ਼ੁਰੂ ਕੀਤਾ, ਕਿਉਂਕਿ ਜ਼ਿਆਦਾਤਰ ਮਸ਼ੀਨਰੀ ਸਟੀਮ ਦੇ ਨਾਲ, ਭਾਫ਼ ਦੇ ਨਾਲ ਚੱਲਦੀ ਸੀ। ਉਹਨੂੰ ਐਸ ਪ੍ਰੈਸ਼ਰ ਯੂਜ਼ ਕੀਤਾ, ਉਸਨੂੰ ਐਨਰਜੀ ਯੂਜ਼ ਕੀਤਾ। ਔਰ ਫਿਰ ਉਸ ਤੋਂ ਬਾਅਦ ਦੂਸਰੀ ਕ੍ਰਾਂਤੀ ਉਦੋਂ ਆਉਂਦੀ ਹੈ ਜਦੋਂ ਬਿਜਲੀ ਪੈਦਾ ਹੋ ਜਾਂਦੀ, ਤਾਂ ਬਿਜਲੀ ਦਾ ਇਸਤੇਮਾਲ ਕਰਨਾ ਸ਼ੁਰੂ ਕੀਤਾ, ਐਨਰਜੀ ਦਾ ਉਹ ਸੋਰਸ ਬਣ ਗਿਆ। ਉਸ ਤੋਂ ਬਾਅਦ ਕਈ ਐਨਰਜੀ ਦੇ ਸੋਰਸ ਆਏ ਨੇ, ਰੈਵੋਲਿਊਸ਼ਨਰ, ਉਹਨਾਂ ਨੇ ਰੈਵੋਲਿਊਸ਼ਨਰੀ ਸਟੈਪਸ ਲਿੱਤੇ ਨੇ। ਉਹਦੇ ਵਿੱਚ ਪੈਟਰੋਲ, ਡੀਜ਼ਲ, ਇਹ ਸਭ ਕੁਝ ਆਉਂਦਾ, ਔਰ ਅੱਜ ਐਨਰਜੀ ਦੇ ਨਵੇਂ ਵਿਕਲਪ ਲੱਭੇ ਜਾ ਰਹੇ ਨੇ, ਤਾਂ ਕਿ ਜਿਹੜੇ ਮੁਲਕ ਪੈਟਰੋਲ, ਡੀਜ਼ਲ ਦੇ ਉੱਤੇ ਡਿਪੈਂਡੈਂਟ ਨੇ, ਔਰ ਇਹ ਵਾਰਸ ਛਿੜੀਆਂ ਹੋਈਆਂ ਨੇ, ਇਹ ਵਾਰਸ ਦਾ ਜਿਹੜਾ ਆਧਾਰ ਹੈ ਇਹ ਪੈਟਰੋਲ, ਡੀਜ਼ਲ ਹੀ ਬਣਿਆ ਹੋਇਆ। ਇਸ ਕਰਕੇ ਐਨਰਜੀ ਦੇ ਨਵੇਂ ਵਿਕਲਪ, ਆਲਟਰਨੇਟਿਵ ਲੱਭੇ ਜਾਣ, ਤਾਂ ਕਿ ਜੰਗਾਂ ਰੁਕ ਜਾਣ। ਸੋ ਅਸੀਂ ਇਹ ਚੀਜ਼ ਐਨਰਜੀ ਸੈਕਟਰ ਦਾ ਹੀ ਦੇਖਦੇ ਪਏ ਹਾਂ ਕਿ ਸਾਰੇ ਦਾ ਸਾਰਾ ਝਗੜਾ ਐਨਰਜੀ ਦਾ। ਜਦੋਂ ਇਨਸਾਨ ਦਾ ਜੀਵਨ ਬਦਲਦਾ ਉਦੋਂ ਵੀ ਐਨਰਜੀ ਦੇ ਪੈਦਾਵਾਰ ਨਾਲ ਬਦਲਦਾ। ਜਦੋਂ ਅੱਗ ਦੀ ਖੋਜ ਹੁੰਦੀ ਹੈ, ਐਨਰਜੀ ਆ ਗਈ, ਤਾਂ ਅੱਗੇ ਜਾ ਕੇ ਫਿਰ ਐਨਰਜੀ, ਐਨਰਜੀ, ਇਹ ਸਭ ਕੁਝ ਐਨਰਜੀ ਦੀ ਦੇਣ ਹੈ। ਸੋ ਜੋ ਤੀਸਰਾ ਰੈਵੋਲੂਸ਼ਨ ਤੁਸੀਂ ਦੱਸਣ ਜਾ ਰਹੇ ਹੋ ਉਹਦਾ ਆਧਾਰ ਕੀ ਹੈ? ਤੀਸਰਾ ਰੈਵੋਲੂਸ਼ਨ ਜਿਹੜਾ ਆਇਆ ਇਹ ਆਇਆ ਜੀ ਕੰਪਿਊਟਰ ਦੇ ਨਾਲ। ਜਦੋਂ ਸਾਡੇ ਕੋਲ ਕੰਪਿਊਟਰ ਦੀ ਕ੍ਰਾਂਤੀ ਆ ਗਈ, ਕੰਪਿਊਟਰ ਦੇ ਨਾਲ ਕੀ ਹੋਇਆ ਖੰਨਾ ਸਾਹਿਬ,
ਕੰਪਿਊਟਰ ਦੇ ਨਾਲ ਜਿਹੜੀ ਚੀਜ਼ਾਂ ਸੀ, ਜਿਹੜਾ ਮੈਨੂਅਲ ਟਾਈਪਰਾਈਟਰ ਜੋ ਅਸੀਂ ਕੈਲਕੂਲੇਸ਼ਨਸ ਕਰਦੇ ਸਾਂ ਕੈਲਕੂਲੇਟਰ ਦੇ ਉੱਤੇ, ਇਹ ਚੀਜ਼ਾਂ ਦੇ ਵਿੱਚ ਤਬਦੀਲੀ ਆ ਗਈ। ਇੱਕ ਹੋਰ ਤਬਦੀਲੀ 20th ਸੈਂਚਰੀ ਦੀ, ਇਹ ਤਬਦੀਲੀ ਜਿਹੜੀ ਸੀ 21st ਸੈਂਚਰੀ ਦੀ, ਇਹ ਤਬਦੀਲੀ ਜਿਹੜੀ ਸੀਗੀ ਉਹ ਇਸ ਚੀਜ਼ ਨੂੰ ਲੈ ਕੇ ਆਉਂਦੀ ਰਹੀ ਵੀ ਆਟੋਮੇਸ਼ਨ ਹੋ ਗਈ ਇਹਦੇ ਚ ਸਾਰੀ। ਉਸ ਤੋਂ ਬਾਅਦ ਕੰਪਿਊਟਰ ਦੇ ਨਾਲ ਲੈਪਟਾਪ ਆ ਗਿਆ, ਲੈਪਟਾਪ ਦੇ ਨਾਲ ਜਿਹੜੇ ਆਪਣੇ ਹੱਥਾਂ ਦੇ ਵਿੱਚ ਮੋਬਾਈਲਸ ਨੇ ਇਹ ਆਉਣੇ ਸ਼ੁਰੂ ਹੋ ਗਏ। ਆਟੋਮੇਸ਼ਨ ਦਾ ਇੱਕ ਦੌਰ ਚੱਲ ਪਿਆ। ਇਸ ਤੋਂ ਬਾਅਦ ਜਿਹੜਾ ਅਗਲਾ ਦੌਰ ਆਇਆ ਇੰਡਸਟਰੀਅਲ ਰੈਵੋਲਿਊਸ਼ਨ 4, ਉਦਯੋਗਿਕ ਕ੍ਰਾਂਤੀ 4 ਜਿਹਨੂੰ ਕਹਿੰਦੇ ਆ, ਇੰਡਸਟਰੀਅਲ ਰੈਵੋਲਿਊਸ਼ਨ 4.0 ਜਿਹੜਾ ਅਸੀਂ ਬਹੁਤ ਵਾਰੀ ਲਿਖਿਆ ਦੇਖਦੇ ਹਾਂ, ਉਹਦੇ ਚ ਕੀ ਆ ਗਿਆ, ਉਹਦੇ ਚ ਸਭ ਤੋਂ ਵੱਡੀ ਦੁਨੀਆ ਦੀ ਕ੍ਰਾਂਤੀ ਆਈ ਹੈ, ਉਹ ਆਈ ਹੈ ਇੰਟਰਨੈਟ ਨੂੰ ਲੈ ਕੇ। ਇਸ ਕ੍ਰਾਂਤੀ ਨੇ ਪੁਰਾਣੀਆਂ ਜਿਹੜੀਆਂ ਕ੍ਰਾਂਤੀਆਂ ਆਈਆਂ ਉਹਨਾਂ ਨੂੰ ਕਿਤੇ ਨਾ ਕਿਤੇ ਖੁੰਝੇ ਲਾ ਦਿੱਤਾ ਹੈਗਾ। ਇਸ ਕ੍ਰਾਂਤੀ ਨੇ ਕੀਤਾ ਕੀ ਹੈ ਕਿ ਇੰਟਰਨੈਟ, ਬਿਗ ਡੇਟਾ, ਮਸ਼ੀਨ ਲਰਨਿੰਗ, ਇੰਟਰਨੈਟ ਆਫ ਥਿੰਗਸ, ਸਾਰੀਆਂ ਚੀਜ਼ਾਂ ਸਾਨੂੰ ਬੈਠੇ ਬਿਠਾਏ ਮਿਲਣੀਆਂ ਸ਼ੁਰੂ ਹੋ ਗਈਆਂ। ਅਸੀਂ ਬਿਜਲੀ ਦੇ ਬਿੱਲ ਮੋਬਾਈਲ 'ਤੇ ਦੇ ਦਿੰਦੇ, ਖਾਣਾ ਔਡਰ ਕਰਨਾ ਮੋਬਾਈਲ 'ਤੇ ਔਡਰ ਕਰ ਲੈਂਦੇ, ਟਿਕਟਾਂ ਬੁੱਕ ਕਰਨੀਆਂ ਮੋਬਾਈਲ 'ਤੇ ਕਰ ਲੈਂਦੇ। ਹੁਣ ਤਾਂ ਹੌਲੀ ਹੌਲੀ ਜਿਸ ਤਰੀਕੇ ਦੀ ਮਨਸੂਈ ਬੁੱਧੀ ਜਿਹੜੀ ਹੈਗੀ, ਆਰਟੀਫਿਸ਼ਲ ਇੰਟੈਲੀਜੈਂਸ ਜਿਹੜੀ ਹੈ, ਹੁਣ ਉਹਦੀ ਗੱਲ ਹੋਣ ਲੱਗੀ ਹੈ, ਇੰਡਸਟਰੀਅਲ ਰੈਵੋਲਿਊਸ਼ਨ 5 ਦੀ ਗੱਲ ਹੋਣ ਲੱਗੀ ਹੈ, ਉਹਦੇ 'ਤੇ ਆਪਾਂ ਆਉਂਦੇ ਹਾਂ ਅਗਲੇ ਸਵਾਲ ਦੇ ਵਿੱਚ। ਹਜੇ ਆਪਾਂ ਇੰਡਸਟਰੀਅਲ ਰੈਵੋਲਿਊਸ਼ਨ 4 ਨੂੰ ਜੇ ਥੋੜ੍ਹਾ ਜਿਹਾ ਹੋਰ ਅੱਗੇ ਇਹਨੂੰ ਦੇਖਦੇ ਹਾਂ, ਤੁਸੀਂ ਦੇਖੋ ਵੀ ਅੱਜ ਇੰਨੀ ਕੁ ਲਾਈਫ ਸਾਡੀ ਤੇਜ਼ ਹੋ ਗਈ ਹੈ। ਖੰਨਾ ਸਾਹਿਬ, ਕਿੱਥੇ ਅਸੀਂ ਬੈਂਕਾਂ ਦੇ ਵਿੱਚ ਖੜੇ ਹੁੰਦੇ ਸੀ, ਕਿੱਥੇ ਅਸੀਂ ਗੈਸ ਬੁੱਕ ਕਰਾਉਣੀ ਹੈ ਤਾਂ ਅਸੀਂ ਆਫਿਸ ਦੇ ਵਿੱਚ ਜਾਂਦੇ ਸੀ, ਬੈਂਕਾਂ ਦੇ ਵਿੱਚ ਜੇ ਕੋਈ ਡਰਾਫਟ ਬਣਾਉਣਾ ਹੈਗਾ ਕੋਈ ਕਿਸੇ ਨੇ, ਦਫ਼ਤਰਾਂ ਦੇ ਵਿੱਚ ਜਾ ਕੇ। ਹੁਣ ਤਾਂ ਪੰਜਾਬ ਸਰਕਾਰ ਕਹਿੰਦੀ ਹੈ ਪੰਜਾਬ ਸਰਕਾਰ ਆਪਕੇ ਦੁਆਰ। ਹੁਣ ਤਾਂ ਉਹ ਕਿਉਂ ਹੋ ਗਿਆ, ਉਹਨੂੰ ਫੈਸਿਲੀਟੇਟ ਕਿਹਨੇ ਕੀਤਾ, ਉਹਦੀ ਫੈਸਿਲੀਟੇਸ਼ਨ ਕੀਤੀ ਹੈਗੀ ਹੈ ਇੰਟਰਨੈਟ ਨੇ। ਇੰਟਰਨੈਟ ਜਿਹੜੀ ਚੌਥੀ ਕ੍ਰਾਂਤੀ ਹੈ ਉਹਦਾ ਪ੍ਰਤੀਕ ਹੈ। ਹੁਣ ਇਹਦੇ ਨਾਲ ਹੋਇਆ ਕੀ, ਮੈਂ ਇੱਕ ਸੈਂਟੈਂਸ ਦੇ ਵਿੱਚ ਆਪਣੀ ਗੱਲ ਪੂਰੀ ਕਰ ਲਾ ਖੰਨਾ ਸਾਹਿਬ। ਇੰਟਰਨੈਟ ਨੇ ਜਿੰਨੀ ਤੇਜ਼ੀ ਦੇ ਨਾਲ ਚੀਜ਼ਾਂ ਨੂੰ ਤੇਜ਼ ਕੀਤਾ ਹੈਗਾ, ਉਹ ਸੋਚ ਵੀ ਨਹੀਂ ਸਕਦੇ ਕਿ ਸਪੀਡ ਦੇ ਨਾਲ ਇੰਟਰਨੈਟ ਵੱਧ ਰਿਹਾ। ਮੈਂ ਤੁਹਾਨੂੰ ਉਦਾਹਰਨ ਦੇ ਤੌਰ ਤੇ ਦੱਸਦਾ, ਅੱਜ 60 ਸੈਕਿੰਡ ਦੇ ਅੰਦਰ ਕੀ ਹੋ ਰਿਹਾ, 60 ਸੈਕਿੰਡ ਅਸੀਂ ਜਿੰਨੀ ਦੇਰ ਚ ਗੱਲ ਕਰ ਰਹੇ ਹਾਂ, ਤੁਸੀਂ ਸਵਾਲ ਪੁੱਛਦੇ ਹੁੰਦੇ ਮੈਂ ਉਹਦਾ ਜਵਾਬ ਦੇਣ ਦੀ ਕੋਸ਼ਿਸ਼ ਕਰਨਾ, ਉਨੇ ਚਿਰ ਦੌਰਾਨ ਕੀ ਹੋ ਰਿਹਾ। ਮੈਂ ਉਹਦੇ ਤੇ ਇੱਕ ਝਲਕ ਦੱਸਣਾ ਚਾਹੁੰਦਾ ਉਹਦੀ, 60 ਸੈਕਿੰਡ ਦੇ ਵਿੱਚ 24 ਲੱਖ ਗੂਗਲ ਦੇ ਉੱਤੇ ਸਰਚਿਸ ਹੋ ਜਾਂਦੀਆਂ, 24 ਲੱਖ ਸਰਚ 60 ਸੈਕਿੰਡ ਦੇ ਵਿੱਚ ਹੁੰਦੀਆਂ, 24 ਲੱਖ ਲੋਕ ਜਿਹੜੇ ਨੇ ਉਹ ਗੂਗਲ ਦੇ ਉੱਤੇ ਸਰਚ ਕਰਦੇ ਆ, 3.42 ਲੱਖ ਟਵੀਟਸ ਹੋ ਜਾਂਦੇ ਨੇ, 34.7 ਲੱਖ ਸਨੈਪਸ ਜਿਹੜੀਆਂ ਨੇ ਸਨੈਪਚੈਟ ਦੇ ਉੱਤੇ ਕ੍ਰੀਏਟ ਹੋ ਜਾਂਦੀਆਂ, 11,035 ਅਕਾਊਂਟਸ ਜਿਹੜੇ ਨੇ ਫੇਸਬੁੱਕ ਦੇ ਉੱਤੇ ਜਿਹੜੇ ਫੇਕ ਬਣੇ ਹੋਏ ਆ ਉਹ ਜਾਂ ਤਾਂ ਬਣਦੇ ਨੇ ਜਾਂ ਰਿਮੂਵ ਹੁੰਦੇ ਨੇ, 22,832 ਵਿਜ਼ਿਟਸ ਹੁੰਦੀਆਂ ਚੈਟ GPT ਦੇ ਉੱਤੇ, 2 ਕਰੋੜ ਦੇ ਲਾਗੇ ਮੈਸੇਜ ਆਦਾਨ ਪ੍ਰਦਾਨ ਕੀਤੇ ਜਾਂਦੇ ਨੇ, 7 ਲੱਖ ਕਰੋੜ ਘੰਟਿਆਂ ਦੇ ਬਰਾਬਰ ਦੀ ਵੀਡੀਓਜ਼ ਜਿਹੜੀਆਂ ਨੇ ਉਹ ਦੇਖੀਆਂ ਜਾਂਦੀਆਂ, ਜਿੱਦਾਂ ਅਸੀਂ ਵੀਡੀਓਜ਼ ਦੇ ਨਾਲ ਜੁੜੇ ਹੋਏ ਹਾਂ। ਸੋ ਇਹ 60 ਸੈਕਿੰਡ ਦੇ ਅੰਦਰ ਦੇਖੋ ਇੰਨਾ ਕੁਛ ਹੋ ਰਿਹਾ। ਜਦੋਂ ਅਸੀਂ ਇੰਡਸਟਰੀਅਲ ਰੈਵੋਲਿਊਸ਼ਨ 4 ਦੀ ਗੱਲ ਕਰਦੇ ਹਾਂ, ਇਹਨੇ ਲਾਈਫ ਨੂੰ ਬਹੁਤ ਤੇਜ਼ ਕਰਤਾ ਔਰ ਸਾਰੀ ਦੀ ਸਾਰੀ ਸੁਸਾਇਟੀ, ਸਾਡੀ ਸਮਾਜ ਨੂੰ ਇਸ ਦੇ ਨਾਲ ਜੋੜਿਆ, ਜੁੜਨਾ ਪਿਆ। ਜਿੱਦਾਂ ਜੇ ਕੋਈ ਬੰਦਾ ਮੋਬਾਈਲ ਨਹੀਂ ਰੱਖੇਗਾ ਆਊਟਡੇਟਡ ਹੋ ਜਾਏਗਾ। ਕਿਹਨੇ ਸੋਚਿਆ ਸੀ ਖੰਨਾ ਸਾਹਿਬ ਕਿ ਸਾਡੇ ਮੁਫ਼ਤ ਦੇ ਵਿੱਚ ਅਸੀਂ ਕੈਨੇਡਾ ਦੇ ਵਿੱਚ ਕਾਲ ਕਰ ਲਾਂਗੇ, ਅਮਰੀਕਾ ਦੇ ਵਿੱਚ ਕਾਲ ਕਰ ਲਾਂਗੇ, ਕਿੱਥੇ ਅਸੀਂ ਬਲੈਕ ਜਿਹੜੇ ਟੈਲੀਫੋਨ ਸੈੱਟਸ ਦੇ ਨਾਲ ਅਸੀਂ ਪਹਿਲਾਂ ISD ਉੱਥੇ ਬੁੱਕ ਕਰਾਉਂਦੇ ਸੀ, ਟਰੰਕ ਕਾਲ ਬੁੱਕ ਹੁੰਦੀ ਸੀ, ਟੈਲੀਗ੍ਰਾਮ ਦੇ ਨਾਲ ਸਾਡੇ ਮੈਸੇਜਿਸ ਜਾਂਦੇ ਸਨ, ਬੁੱਕ ਕਰਾ ਕੇ ਕਾਲ ਉਸ ਤੋਂ ਬਾਅਦ ਅੱਧੇ ਘੰਟੇ ਨੂੰ 2 ਘੰਟੇ ਨੂੰ ਵਾਰੀ ਆਉਂਦੀ ਸੀ ਤੇ ਅਸੀਂ ਕਾਲ ਕਰਦੇ ਸੀ ਔਰ ਉਹਦਾ ਰੇਟ ਇੰਨਾ ਹੁੰਦਾ ਸੀਗਾ। ਤੇ ਹੁਣ ਦੇਖੋ ਤੁਸੀਂ ਵੀ ਇੰਨੀ ਸਪੀਡ ਹੋ ਗਈ ਹੈ ਇੰਟਰਨੈਟ ਦੀ, ਅਸੀਂ ਫ੍ਰੀ ਦੇ ਵਿੱਚ ਬੈਠ ਕੇ ਆਪਸ ਦੇ ਵਿੱਚ ਵੀ ਵੀਡੀਓ ਰਿਕਾਰਡ ਕਰ ਰਹੇ ਹਾਂ। ਦਿਸ ਇਜ਼ ਇੰਡਸਟਰੀਅਲ ਰੈਵੋਲੂਸ਼ਨ 4.0। ਓਵਰ ਟੂ ਯੂ ਸਰ। ਯਾ, ਮੈਂ ਇਹੀ ਤੁਹਾਡੇ ਨਾਲ ਗੱਲ ਕਰ ਰਿਹਾ ਕਿ ਤੀਸਰਾ ਰੈਵੋਲੂਸ਼ਨ ਕੰਪਿਊਟਰਾਈਜੇਸ਼ਨ, ਕਿਉਂਕਿ ਹਰ ਚੀਜ਼ ਕੰਪਿਊਟਰ ਔਰ ਫਾਸਟ ਹੋ ਗਿਆ ਕੰਮ, ਕਿਉਂਕਿ ਪਹਿਲਾਂ ਮੈਨੂਅਲ ਕੰਮ ਹੁੰਦਾ ਸੀ, ਹੁਣ ਸਭ ਕੁਝ ਕੰਪਿਊਟਰਾਈਜ਼ ਹੋਣ ਲੱਗ ਪਿਆ। ਔਰ ਫੋਰਥ ਸਟੈਪ ਆਇਆ ਇੰਟਰਨੈਟ, ਔਰ ਇੰਟਰਨੈਟ ਦੇ ਜ਼ਰੀਏ ਪੂਰੀ ਦੁਨੀਆ ਆਪਸ ਜੁੜ ਗਈ, ਗਲੋਬਲ ਵਿਲੇਜ ਬਣ ਗਿਆ। ਔਰ ਕਿਤੇ ਵੀ ਕਿਸੇ ਵੀ ਦੇਸ਼ ਦੇ ਵਿੱਚ ਕੋਈ ਵੀ ਘਟਨਾ ਹੋਵੇ, ਕੁਝ ਸੈਕਿੰਡਸ ਦੇ ਵਿੱਚ ਸਾਨੂੰ ਇਨਫੋਰਮੇਸ਼ਨ ਮਿਲ ਜਾਂਦੀ ਹੈ ਔਰ ਉਹਦਾ ਇੰਪੈਕਟ ਪੈਂਦਾ, ਉਹਦਾ ਪ੍ਰਭਾਵ ਪੈਂਦਾ। ਔਰ ਜੋ ਇੰਨਾ ਕੁਛ ਕਮਿਊਨੀਕੇਸ਼ਨ ਦੇ ਵਿੱਚ ਹੋ ਰਿਹਾ, ਸੋਸ਼ਲ ਮੀਡੀਆ ਦੇ ਉੱਤੇ ਹੋ ਰਿਹਾ, ਹੁਣ ਗੱਲ ਇਹ ਹੈ ਕਿ ਇਹਦੇ ਵਿੱਚ ਕਿੰਨਾ ਕੁ ਡਿਜ਼ਾਸਟਰਸ ਆ ਅਤੇ ਕਿੰਨਾ ਕੁ ਕ੍ਰੀਏਟਿਵ ਆ।
ਕਿੰਨਾ ਕੁ ਅਸੀਂ ਵਿਸ਼ਵ ਸ਼ਾਂਤੀ ਦੀ ਗੱਲ ਕਰਦੇ ਹਾਂ, ਕਿੰਨਾ ਕੁ ਅਸੀਂ ਚੰਗੇ ਭਲੇ ਦੀ ਗੱਲ ਕਰਦੇ ਹਾਂ ਅਤੇ ਕਿੰਨੀਆਂ ਅਸੀਂ ਬੁਰਾਈਆਂ ਫੈਲਾਉਂਦੇ ਹਾਂ ਇੰਟਰਨੈਟ ਦੇ ਜ਼ਰੀਏ। ਤਮਾਮ ਤਰ੍ਹਾਂ ਦੀਆਂ ਬੁਰਾਈਆਂ ਇੰਟਰਨੈਟ ਦੇ ਉੱਤੇ ਮੌਜੂਦ ਨੇ, ਜੋ ਬੱਚਿਆਂ ਵਾਸਤੇ ਵੀ ਘਾਤਕ ਨੇ, ਜਵਾਨਾਂ ਵਾਸਤੇ ਵੀ ਅਤੇ ਬਜ਼ੁਰਗਾਂ ਵਾਸਤੇ ਵੀ। ਅਸੀਂ ਇਹ ਵੀ ਦੇਖੀਏ, ਇਹਦਾ ਦੂਸਰਾ ਪੱਖ ਵੀ ਦੇਖੀਏ, ਰੈਵੋਲੂਸ਼ਨ ਦੇ ਨਾਲ ਨਾਲ ਇਸ ਦਾ ਸਹੀ ਇਸਤੇਮਾਲ ਵੀ ਹੋਣਾ ਚਾਹੀਦਾ, ਇਹ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ। ਉਹ ਸੋਚ ਨਹੀਂ ਹੈ ਸਾਡੇ ਕੋਲ, ਉਹ ਸੋਚ ਕਿਤੇ ਨਾ ਕਿਤੇ ਮਾਈਨਸ ਹੋ ਗਈ ਹੈ, ਔਰ ਇਹ ਜ਼ਰੂਰ ਬਹੁਤ ਵੱਡੀ ਉਪਲਬਧੀ ਹੈ। ਇੰਨੀਆਂ ਵੀਡੀਓਜ਼, ਇੰਨੇ ਮੈਸੇਜਿਸ, ਇੰਨੀਆਂ ਅਪਡੇਟਸ, ਇੰਨੀਆਂ ਆਈਡੀਜ਼, ਪਰ ਉਹਦੇ ਵਿੱਚ ਵਲਗੈਰਿਟੀ ਕਿੰਨੀ ਹੈ, ਉਹਦੇ ਵਿੱਚ ਡਿਜ਼ਾਸਟਰਸ ਚੀਜ਼, ਉਹ ਕੰਟੈਂਟ ਕਿੰਨਾ ਹੈ, ਉਹ ਸਭ ਚੀਜ਼ਾਂ ਵੀ ਸਾਨੂੰ ਦੇਖਣੀਆਂ ਪੈਣਗੀਆਂ ਰਾਜੀਵ ਜੀ। ਤਾਂ ਅਸੀਂ ਜੇ ਇਹਨਾਂ ਤੋਂ ਛੁਟਕਾਰਾ ਪਾ ਕੇ ਸਹੀ ਦਿਸ਼ਾ ਵੱਲ ਜਾਂਦੇ ਹਾਂ, ਸਹੀ ਸੋਚ ਦੇ ਨਾਲ ਸਹੀ ਇਸਤੇਮਾਲ ਕਰਦੇ ਹਾਂ, ਤਾਂ ਅਸੀਂ ਕਹਾਂਗੇ ਕਿ ਇਹ ਕ੍ਰੀਏਟਿਵ ਚੀਜ਼ ਆ, ਇਹ ਰੈਵੋਲੂਸ਼ਨਰੀ ਆ। ਹੁਣ ਇਹਦੇ ਵਿੱਚ ਕ੍ਰੀਏਟਿਵਨੈਸ ਇੱਕ ਹੋਰ ਚੀਜ਼ ਆਉਂਦੀ ਆ, ਜਿਹੜੀ ਫਿਫਥ ਕ੍ਰਾਂਤੀ ਦੀ ਤੁਸੀਂ ਗੱਲ ਕਰਦੇ ਹੋ, 5.0 ਇੰਡਸਟਰੀਅਲ ਰੈਵੋਲੂਸ਼ਨ ਦੇ ਵਿੱਚ, ਉਹ ਹੈ ਆਰਟੀਫਿਸ਼ਲ ਇੰਟੈਲੀਜੈਂਸ, ਜੋ ਹੁਣ ਅਸੀਂ ਕਹਿੰਦੇ ਹਾਂ ਕਿ 2024 ਦਾ ਜਿਹੜਾ ਪੂਰਾ ਸਾਲ ਹੈ ਉਹ ਆਰਟੀਫਿਸ਼ਲ ਇੰਟੈਲੀਜੈਂਸ ਨੂੰ ਸਮਰਪਿਤ ਹੈ। ਔਰ ਜੋ ਐਲਨ ਮਸਕ ਦੀ ਪੂਰੀ ਇੰਡਸਟਰੀ ਦੇ ਉੱਤੇ ਲੱਗੀ ਹੋਈ ਹੈ, ਉਹ ਖੁਦ ਇਹ ਗੱਲ ਕਹਿੰਦੇ ਨੇ ਕਿ ਜੇ ਆਰਟੀਫਿਸ਼ਲ ਇੰਟੈਲੀਜੈਂਸ ਨੇ ਸਾਨੂੰ ਸਾਰਿਆਂ ਨੂੰ ਕਬਜ਼ੇ 'ਚ ਕਰ ਲਿਆ, ਕਾਬੂ ਲੈ ਲਿਆ, ਤਾਂ ਫਿਰ ਹਿਊਮਨ ਇੰਟੈਲੀਜੈਂਸ ਕਿੱਥੇ ਖੜੇਗੀ, ਇਨਸਾਨ ਦਾ ਕੀ ਕੰਮ ਰਹਿ ਜਾਏਗਾ, ਇਹਦੇ ਉੱਤੇ ਇੱਕ ਵੱਡਾ ਸਵਾਲੀਆ ਨਿਸ਼ਾਨ ਲੱਗਦਾ ਹੈ। ਸਪੀਲਬਰਗ ਦੀ ਫਿਲਮ, ਜੋ ਬਹੁਤ ਵੱਡੇ ਫਿਲਮ ਮੇਕਰ ਨੇ, ਸਪੀਲਬਰਗ, ਸਟੀਵਨ ਸਪੀਲਬਰਗ, ਉਹਨਾਂ ਦੀ ਫਿਲਮ ਆਈ ਸੀ AI, ਆਰਟੀਫਿਸ਼ਲ ਇੰਟੈਲੀਜੈਂਸ, ਉਹਦੇ 'ਚ ਉਹਨਾਂ ਨੇ ਗੱਲ ਕਹੀ ਆ ਕਿ ਇਨਸਾਨ ਜਿਸ ਚੀਜ਼ ਨੂੰ ਇਮੈਜਿਨ ਕਰਦਾ ਉਸ ਚੀਜ਼ ਨੂੰ ਰਿਐਲਿਟੀ ਦੇ ਵਿੱਚ ਉਹ ਕਨਵਰਟ ਕਰ ਲੈਂਦਾ, ਉਹਦੇ 'ਚ ਇੰਨੀ ਤਾਕਤ ਹੈ। ਔਰ ਪੁਰਾਣੀਆਂ ਕਾਢਾਂ, ਪੁਰਾਣੀਆਂ ਸੋਚਾਂ ਅਸੀਂ ਦੇਖਦੇ ਹਾਂ, ਕਿਸੇ ਵੇਲੇ ਚੰਦ 'ਤੇ ਜਾਣਾ ਵੀ ਇੱਕ ਸੁਪਨਾ ਸੀ, ਇਮੈਜੀਨੇਸ਼ਨ ਸੀ, ਪਰ ਉਹ ਰਿਐਲਿਟੀ ਬਣ ਕੇ ਸਾਡੇ ਸਾਹਮਣੇ ਆ ਚੁੱਕਾ ਹੈ। ਸੋ ਉਹ ਸਟੀਵਨ ਸਪੀਲਬਰਗ ਦੀ ਫਿਲਮ ਆਰਟੀਫਿਸ਼ਲ ਇੰਟੈਲੀਜੈਂਸ ਦੇ ਵਿੱਚ ਉਹਨਾਂ ਨੇ ਉਹੀ ਚੀਜ਼ ਦੱਸੀ ਹੈ ਜੋ ਅੱਜ ਰਿਐਲਿਟੀ ਹੋ ਰਹੀ ਹੈ। ਸੋ ਇਹ ਕਿੰਨੀ ਕੁ ਘਾਤਕ ਹੈ ਸਾਡੇ ਵਾਸਤੇ ਔਰ ਕਿੰਨੀ ਕੁ ਸਾਡੀ ਫਾਇਦੇਮੰਦ ਹੈ? ਯਾ ਰਾਜੀਵ ਜੀ, ਤੁਸੀਂ ਪਲੀਜ਼ ਐਕਸਪਲੇਨ ਕਰੋ। ਮੈਂ ਪਹਿਲਾਂ ਇੰਡਸਟਰੀਅਲ ਰੈਵੋਲੂਸ਼ਨ 5 ਦੀ ਗੱਲ ਕਰਨਾ ਚਾਹੁੰਦਾ ਸਰ। ਖੰਨਾ ਸਾਹਿਬ ਜੀ ਦਾ ਪਹਿਲਾਂ ਤੁਸੀਂ ਸਵਾਲ ਜਿਹੜੀ ਗੱਲ ਕੀਤੀ ਹੈ, ਦੇਖੋ ਇੰਡਸਟਰੀਅਲ ਰੈਵੋਲੂਸ਼ਨ 5 ਜਿਹੜਾ ਹੈ ਇਹ 4 ਤੋਂ ਵੀ ਜ਼ਿਆਦਾ ਤੇਜ਼ ਹੋਏਗਾ ਇਹ, ਔਰ ਸਾਡੇ ਸਾਰੇ ਸਮਾਜ ਨੂੰ, ਪੂਰੇ ਜਗਤ ਨੂੰ ਇਸ ਇੰਡਸਟਰੀਅਲ ਰੈਵੋਲੂਸ਼ਨ 5 ਦੀ ਅਡੋਪਸ਼ਨ ਕਰਨੀ ਪਏਗੀ, ਹੋਏਗੀ ਹੀ ਹੋਏਗੀ, ਇਹ ਕੋਈ ਆਪਸ਼ਨ ਨਹੀਂ ਹੋਏਗੀ। ਜਿਸ ਤਰ੍ਹਾਂ ਅਸੀਂ ਹੁਣ ਗੂਗਲ ਪੇ ਜਾਂ ਫੋਨ ਪੇ ਕਰ ਰਹੇ ਹਾਂ, ਹਜੇ ਤਾਂ ਆਪਸ਼ਨ ਹੈ, ਬਾਅਦ ਦੇ ਵਿੱਚ ਇਹ ਜਿਹੜੀ ਹੈ ਕੰਪਲਸ਼ਨ ਹੋ ਜਾਏਗੀ, ਚੱਲਣਾ ਹੀ ਨਹੀਂ, ਕੈਸ਼ ਚੱਲੇਗਾ ਹੀ ਨਹੀਂ ਤਾਂ ਕੀ ਕਰੋਗੇ। ਇਸੇ ਤਰੀਕੇ ਨਾਲ ਇੰਡਸਟਰੀਅਲ ਰੈਵੋਲਿਊਸ਼ਨ ਜਿਹੜੀ 5 ਹੈਗੀ ਹੈ, ਉਦਯੋਗਿਕ ਕ੍ਰਾਂਤੀ 5 ਦੇ ਵਿੱਚ ਵੀ ਜਿਹੜੀਆਂ ਬਹੁਤ ਸਾਰੀਆਂ ਚੇਂਜਸ ਆਉਣ ਵਾਲੀਆਂ, ਮੈਂ ਉਹਨਾਂ ਦੇ ਬਾਰੇ ਥੋੜ੍ਹਾ ਜਿਹਾ ਦੱਸਣਾ ਚਾਹੁੰਦਾ। ਇੱਕ ਕੰਪਨੀ ਹੈਗੀ ਹੈ ਵੋਲੋਕੋਪਟਰ, ਵੋਲੋਕੋਪਟਰ ਕੰਪਨੀ ਮਾਰਚ ਦੇ ਵਿੱਚ ਪੈਰਿਸ ਦੇ ਵਿੱਚ, ਫਰਾਂਸ ਦੇ ਵਿੱਚ ਇੱਕ ਓਲੰਪਿਕਸ ਹੋਣ ਲੱਗੀਆਂ ਨੇ, ਓਲੰਪਿਕ ਗੇਮਸ ਨੇ ਐਤਕੀ 2024 ਦੇ ਵਿੱਚ, ਇਹਦੇ ਵਿੱਚ ਵੋਲੋਕੋਪਟਰ ਕੰਪਨੀ ਨੇ ਇੱਕ ਮੈਗਾ ਡਰੋਨਸ ਬਣਾ ਲਏ ਹੈ। ਲੋਕਾਂ ਦੀ ਜਿਹੜੀ ਉੱਥੇ ਜਿਹੜਾ ਪਹੁੰਚਣਾ ਹੈ ਸਟੇਡੀਅਮਸ ਦੇ ਵਿੱਚ, ਉਹ ਮੈਗਾ ਡਰੋਨਸ ਦੇ ਥਰੂ ਪਹੁੰਚਣਗੇ, ਉਹ ਉਹਨਾਂ ਡਰੋਨਸ ਦੇ ਥਰੂ, ਯਾਨੀ ਅਸੀਂ ਜਿਹੜੀ ਹਜੇ ਤੱਕ ਡਰੋਨਸ ਦੇਖਦੇ ਹਾਂ ਵੀ ਵੀਡੀਓ ਫਿਲਮਸ ਬਣਦੀ, ਇੱਕ ਬੰਦਾ ਥੱਲੇ ਰਿਮੋਟ ਲੈ ਕੇ ਬੈਠਾ, ਉਹ ਉਹਨੂੰ ਚਲਾਉਂਦਾ, ਓਪਰੇਟ ਕਰਦਾ, ਔਰ ਵੀਡੀਓ ਫਿਲਮਸ ਬਣਦੀਆਂ ਨੇ। ਲੇਕਿਨ ਹੁਣ ਕੀ ਹੋਏਗਾ, ਮਾਰਚ ਤੋਂ ਬਾਅਦ ਇਹ ਜ਼ਰੀਆ ਬਣੇਗਾ, ਪਬਲਿਕ ਟਰਾਂਸਪੋਰਟ ਚੇਂਜ ਹੋ ਜਾਏਗਾ, ਸੜਕਾਂ ਦੀ ਜਗ੍ਹਾ ਹਵਾਵਾਂ ਦੇ ਵਿੱਚ ਚੱਲਿਆ ਕਰੇਗਾ, ਜਿਹਦੀ ਅਸੀਂ ਹਜੇ ਕਲਪਨਾ ਵੀ ਨਹੀਂ ਕਰ ਸਕਦੇ, ਸੋਚ ਵੀ ਨਹੀਂ ਰੱਖ ਸਕਦੇ, ਲੇਕਿਨ ਇਹ ਹਕੀਕਤ ਬਣਨ ਵਾਲੀ ਹੈ, ਔਰ ਬਹੁਤੀ ਦੂਰ ਨਹੀਂ ਹੈ, 1.5-2 ਮਹੀਨੇ ਦੇ ਵਿੱਚ ਸਾਡੇ ਸਾਹਮਣੇ ਹੋਏਗੀ, ਇਹ ਪ੍ਰਤੱਖ ਚੇਂਜ ਜਿਹੜੀ ਹੈ ਸਾਨੂੰ ਦੇਖਣ ਨੂੰ ਮਿਲੇਗੀ, ਵੀ ਕਿਸ ਤਰੀਕੇ ਦੇ ਨਾਲ ਜਿਹੜਾ ਮੈਗਾ ਡਰੋਨਸ ਨੇ 10-12 ਬੰਦੇ, ਇੱਕ ਬੰਦਾ ਥੱਲੇ ਜਿਹਦਾ ਖੰਨਾ ਸਾਹਿਬ ਤੁਸੀਂ ਜਾਂ ਮੈਂ ਬੈਠੇ ਹਾਂ, ਅਸੀਂ ਇਹਨੂੰ ਡਰਾਈਵ ਕਰ ਰਹੇ ਹਾਂ ਰਿਮੋਟ ਦੇ ਨਾਲ, ਔਰ ਬੰਦੇ ਹਵਾ 'ਚ ਉੱਡ ਰਹੇ ਹੈ ਇੱਕ ਡੈਸਟੀਨੇਸ਼ਨ ਤੋਂ ਦੂਸਰੇ ਡੈਸਟੀਨੇਸ਼ਨ ਤੱਕ। ਇਹ ਪਹਿਲੀ ਕਾਢ ਹੋਣ ਵਾਲੀ ਹੈ ਜੋ ਇੰਡਸਟਰੀਅਲ ਰੈਵੋਲਿਊਸ਼ਨ 5 ਦੇ ਤੌਰ ਦੇ ਉੱਤੇ ਜਾਣੀ ਜਾਏਗੀ, ਔਰ ਇਹ ਪਬਲਿਕ ਟਰਾਂਸਪੋਰਟ ਦਾ ਜ਼ਰੀਆ ਬਣੇਗੀ। ਇਹਦੀ ਕੀਮਤ ਹਜੇ ਥੋੜ੍ਹੀ ਮਹਿੰਗੀ ਹੈ, ਮੈਨੂੰ ਸੁਣਨ 'ਚ ਆਇਆ ਕਿ ਇਹਦੀ ਕੀਮਤ ਜਿਹੜੀ ਹੋਏਗੀ, ਇੱਦਾਂ ਦਾ ਜਿਹੜਾ ਡਰੋਨ ਹੋਏਗਾ ਉਹਦੀ ਕੀਮਤ ਤਕਰੀਬਨ 1.5 ਕਰੋੜ ਰੁਪਈਆ ਹੈ ਇੱਕ ਡਰੋਨ, ਜਿਹੜਾ ਬੰਦਿਆਂ ਦੀ ਟਰਾਂਸਪੋਰਟੇਸ਼ਨ ਕਰ ਸਕੇਗਾ। 10-12 ਬੰਦੇ ਉਹਦੇ 'ਚ ਬੈਠਣਗੇ, ਪਾਇਲਟਲੈਸ ਹੋਏਗਾ, ਕੋਈ ਬੰਦਾ ਚਲਾ ਨਹੀਂ ਰਿਹਾ, ਉਹਨੂੰ ਚਲਾਉਣ ਵਾਲਾ ਬੰਦਾ ਬੈਠਾ ਥੱਲੇ। ਮੈਨੂੰ ਲੱਗਦਾ ਇੰਡਸਟਰੀ ਰੈਵੋਲਿਊਸ਼ਨ 6 ਜਦੋਂ ਉਹਨੂੰ ਆਏਗਾ ਉਹ ਚੱਲੇਗਾ ਵੀ ਆਪਣੇ ਆਪ ਹੀ, ਤੁਸੀਂ ਬਟਨ ਦਬਾਇਆ ਕਰੋਗੇ ਜਿੱਦਾਂ ਲਿਫਟ ਦੇ ਵਿੱਚ, ਤਾਂ ਉਹ ਚੱਲੇਗਾ ਵੀ ਆਪਣੇ ਆਪ ਹੀ, ਹਜੇ ਭਾਵੇਂ ਉਹਨੂੰ ਚਲਾਉਣ ਵਾਲਾ ਓਪਰੇਟਰ ਹੋਏਗਾ।
दूसरी जिहड़ी इहदे च चेंज आ रही है जिहड़ा इंटरनेट नूं लैके आ रही है। इंटरनेट दे विच असीं तां चंद्रयान 3 जिहड़ा असीं भेजिया जुलाई दे विच ते असीं बहुत खुश होए वी असीं चंद्रयान 3 भेज लिया, लेकिन सच्चाई इह है खन्ना साहब कि अज जिहड़ा संसार भर दे जिहड़े साइंटिस्ट ने ਉਹ ਬਹੁਤਾ ਦੂਰ ਮਾਰਸ ਜਾਂ ਵੀਨਸ ਜਾਂ ਸੂਰਜ ਜਾਂ ਚੰਦਰਮਾ ਇਹਨਾਂ ਨੂੰ ਟਾਰਗੇਟ ਨਹੀਂ ਕਰ ਰਹੇ, ਉਹ ਅਰਥ ਦਾ ਜਿਹੜਾ ਸਭ ਤੋਂ ਨੇੜੇ, ਅਰਥ ਦੇ ਨੇੜੇ ਜਿਹੜਾ ਸਾਡੇ ਜਿਹਨੂੰ ਕਹਿੰਦੇ ਲੋਅਰ ਅਰਥ ਔਰਬਿਟ, ਜਿਹੜਾ ਔਰਬਿਟ ਜਿਹੜਾ ਸਾਡਾ ਯੂਨੀਵਰਸ ਹੈ, ਜਿਹੜਾ ਸਾਡਾ ਆਕਾਸ਼ ਹੈ ਜਿਹੜਾ ਕਿ ਇੱਥੋਂ 500 ਕਿਲੋਮੀਟਰ ਦੂਰ ਹੈ, ਉਸ ਆਕਾਸ਼ ਨੂੰ ਟਾਰਗੇਟ ਕਰ ਰਹੇ। ਇਲੋਨ ਮਸਕ ਦੀ ਤੁਸੀਂ ਗੱਲ ਕੀਤੀ ਖੰਨਾ ਸਾਹਿਬ, ਇਲੋਨ ਮਸਕ ਨੇ ਆਪਣਾ ਇੱਕ ਜਿਹੜਾ ਸੈਟੇਲਾਈਟ ਹੈ ਜਿਹਦਾ ਨਾਮ ਸਟਾਰਲਿੰਕ ਹੈ ਉਹ ਉੱਥੇ ਭੇਜਤਾ, ਔਰ ਬਾਕੀ ਮੁਲਕਾਂ ਨੇ ਵੀ ਉੱਥੇ ਆਪਣੇ ਆਪਣੇ ਸੈਟੇਲਾਈਟ, 1500 ਸੈਟੇਲਾਈਟ ਉੱਥੇ ਆਲਰੇਡੀ ਜਾ ਚੁੱਕਾ। ਹੈਰਾਨੀ ਦੀ ਗੱਲ ਹੈ ਵੀ ਸਾਨੂੰ ਹਜੇ ਇਹ ਚੀਜ਼ ਚੇਤੇ ਨਹੀਂ ਹੈਗੀ ਹੈ, 1500 ਸੈਟੇਲਾਈਟ ਹੁਣ ਉਹ ਸੈਟੇਲਾਈਟ ਕਰ ਕੀ ਰਹੇ ਹੈ। ਜਿਹੜਾ ਲੋਅਰ ਅਰਥ ਔਰਬਿਟ ਹੈ 500 ਤੋਂ ਲੈ ਕੇ 2000 ਕਿਲੋਮੀਟਰ ਤੱਕ ਦਾ ਜਿਹੜਾ ਇੱਥੋਂ ਦੂਰੀ ਹੈ ਧਰਤੀ ਤੋਂ ਆਕਾਸ਼ ਦੀ, ਉਸ ਦੇ ਵਿੱਚ 500 ਤੋਂ ਲੈ ਕੇ 2000 ਕਿਲੋਮੀਟਰ ਦੇ ਵਿੱਚ ਲੋਅਰ ਅਰਥ ਔਰਬਿਟ ਉਹਨੂੰ ਕਹਿੰਦੇ ਹੈ, ਉਹਦੇ ਚ ਕਰ ਕੀ ਰਹੇ ਨੇ। ਉਹਨਾਂ ਨੇ ਸਾਨੂੰ ਹੌਲੀ ਹੌਲੀ ਇੰਟਰਨੈਟ ਪ੍ਰਦਾਨ ਕਰਨਾ ਸ਼ੁਰੂ ਕਰਨਾ, ਸਾਡੇ ਵਾਇਰਲੈਸ ਦੇ ਥਰੂ ਇੰਟਰਨੈਟ ਨਹੀਂ ਆਉਣੇ ਜਾਂ ਮੋਡਮ ਰੱਖ ਕੇ ਇੰਟਰਨੈਟ ਨਹੀਂ ਆਉਣੇ, ਜਿੱਦਾਂ ਟੀਵੀ ਅਸੀਂ ਚਲਾਉਂਦੇ ਸਾਂ, ਦੂਰਦਰਸ਼ਨ ਜਾਂ ਆਲ ਇੰਡੀਆ ਰੇਡੀਓ ਜਿਹੜਾ ਚੱਲਦਾ ਹੈਗਾ ਸੈੱਟ ਰੱਖਿਆ ਔਰ ਆਪਣੇ ਆਪ ਤੁਹਾਡਾ ਸਿਗਨਲ ਆਉਣਾ ਸ਼ੁਰੂ ਹੋ ਜਾਏਗਾ। ਇੰਟਰਨੈਟ ਇਸ ਤਰੀਕੇ ਨਾਲ ਚੱਲੇਗਾ, ਵਾਇਰਲੈਸ ਇੰਟਰਨੈਟ ਸੀ ਜਾਂ ਇਹ ਖਤਮ ਹੋ ਜਾਏਗਾ, ਸੈਟੇਲਾਈਟ ਇੰਟਰਨੈਟ ਆਉਣ ਵਾਲੇ ਹੈ। ਲੜਾਈ ਇੱਥੇ ਪਹੁੰਚ ਚੁੱਕੀ ਹੈ। ਜਿਹੜਾ ਭਾਰਤੀ ਮਿੱਤਲ ਹੈ ਹਿੰਦੁਸਤਾਨ ਦਾ ਏਅਰਟੈਲ ਵਾਲਾ, ਇਹਨੇ ਸੁਨੀਲ ਭਾਰਤੀ ਮਿੱਤਲ ਨੇ ਇੱਕ ਕੰਪਨੀ ਹੈਗੀ ਹੈ ਵਨ ਵੇ ਕਮਿਊਨੀਕੇਸ਼ਨ, ਜਿਹਨੇ ਪਿਛਲੇ ਸਾਲ ਦੇ ਵਿੱਚ 36 ਸੈਟੇਲਾਈਟਸ ਉੱਥੇ ਲਾਂਚ ਕੀਤੇ ਨੇ ਲੋਅਰ ਅਰਥ ਔਰਬਿਟ ਦੇ ਵਿੱਚ, ਉਹਦੇ ਨਾਲ ਟਾਈ ਅਪ ਕਰ ਲਿਆ। ਸਾਡੀ ਸਰਕਾਰ ਵੀ ਜਿਹੜੀ ਹੈ ਕੇਂਦਰ ਸਰਕਾਰ, ਉਹ ਵੀ ਇਹਨਾਂ ਜਿਹੜੀ ਸਟਾਰਲਿੰਕ ਹੈ, ਸਟਾਰਲਿੰਕ ਦੇ ਨਾਲ ਉਹਨਾਂ ਦਾ ਵੀ ਐਗਰੀਮੈਂਟ ਹੋਇਆ ਵੀ ਅਸੀਂ ਸੈਟੇਲਾਈਟ ਇੰਟਰਨੈਟ ਜਿਹੜੇ ਹੈ ਪਿੰਡਾਂ ਦੇ ਵਿੱਚ ਦੇਣੇ ਸ਼ੁਰੂ ਕਰੀਏ, ਕਿਉਂਕਿ ਉਹਦੀ ਰੀਚ ਜ਼ਿਆਦਾ ਹੈ ਔਰ ਆਰਾਮ ਨਾਲ ਪਹੁੰਚ ਸਕਦਾ। ਹਜੇ ਪਾਇਲਟ ਪ੍ਰੋਜੈਕਟ ਦੇ ਤੌਰ ਤੇ, ਲੇਕਿਨ ਇੰਡਸਟਰੀਅਲ ਰੈਵੋਲਿਊਸ਼ਨ 5 ਦੇ ਵਿੱਚ ਉਹ ਪੂਰੇ ਤੌਰ ਦੇ ਉੱਤੇ ਫੈਲ ਜਾਏਗੀ, ਇਹ ਉਦਯੋਗਿਕ ਕ੍ਰਾਂਤੀ 5 ਦਾ ਭਾਗ ਬਣੇਗੀ। ਹੁਣ ਇਹਦੇ ਇੱਕ ਦੋ ਐਗਜ਼ਾਮਪਲਸ ਹੋਰ ਦੇਣਾ ਚਾਹੁੰਦਾ ਜੀ ਮੈਂ। ਡੈਫੀਨੇਟਲੀ, ਹਜੇ ਤੱਕ ਜਦੋਂ ਅਸੀਂ ਹੋਸਪਿਟਲ 'ਚ ਜਾਂਦੇ ਹਾਂ, ਆਮ ਜਿਹੜੇ ਸਾਡੇ ਦੇਖਣ ਵਾਲੇ ਹੈ ਅਸੀਂ ਹੈ, ਅਸੀਂ ਜਦੋਂ ਹੋਸਪਿਟਲ ਜਾਂਦੇ ਹਾਂ, ਸਭ ਤੋਂ ਪਹਿਲਾਂ ਸਾਡਾ ਉਹ ਬਲੱਡ ਟੈਸਟ ਕਰਦੇ ਨੇ। ਬਲੱਡ ਟੈਸਟ ਕਰਕੇ ਉਹ ਸਾਡਾ ਇਹ ਚੈੱਕ ਕਰਦੇ ਆ ਵੀ ਭਾਈ ਇਹਨੂੰ ਬਿਮਾਰੀ ਕੀ ਹੈਗੀ ਹੈ, ਕਿਹੜੇ ਇਹਨੂੰ ਜਿਹੜਾ ਮਹਿਕਮਾ ਹੈ ਉੱਥੇ ਭੇਜਣਾ, ਇਹ ਹਾਰਟ ਦੀ ਪ੍ਰੋਬਲਮ ਹੈ, ਇਹ ENT ਦੀ ਪ੍ਰੋਬਲਮ ਹੈ, ਲੰਗਸ ਦੀ ਪ੍ਰੋਬਲਮ ਹੈ, ਸ਼ੂਗਰ ਦੀ ਪ੍ਰੋਬਲਮ ਹੈ, ਇਹਨੂੰ ਕਿੱਥੇ ਭੇਜਣਾ ਬੰਦੇ ਨੂੰ, ਇਹ ਸਾਡੇ ਟੈਸਟ ਦੇ ਥਰੂ ਪਤਾ ਲੱਗਦਾ, ਜਿਹਦੀਆਂ 2-4 ਘੰਟੇ 'ਤੇ ਰਿਪੋਰਟ ਆਉਂਦੀ, ਅੱਧੇ ਘੰਟੇ ਨੂੰ ਰਿਪੋਰਟ ਆਉਂਦੀ ਹੈ ਬਲੱਡ ਟੈਸਟ ਦੀ। ਲੇਕਿਨ ਹੁਣ ਆਉਣ ਵਾਲਾ ਜਿਹੜਾ ਸਮਾਂ ਹੈ, IBM ਵਾਟਸਨ ਇੱਕ ਇੱਦਾਂ ਦਾ ਸੋਫਟਵੇਅਰ ਬਣ ਗਿਆ, IBM ਵਾਟਸਨ ਇਹ ਜਿਹੜਾ ਸੋਫਟਵੇਅਰ ਹੈ, ਤੁਸੀਂ ਜਾ ਕੇ ਖੜੇ ਹੋਵੋਗੇ ਖੰਨਾ ਸਾਹਿਬ ਹੋਸਪਿਟਲ ਦੇ, ਤੁਹਾਡੀ ਬੋਡੀ ਦਾ ਸਕੈਨ ਆਪੇ ਹੀ ਕਰ ਲਏਗਾ, ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜਾਏਗਾ ਕਿਹੜੇ ਡਿਪਾਰਟਮੈਂਟ ਤੁਹਾਨੂੰ ਉਸ ਤਰੀਕੇ ਦੀ, ਉਹਦੇ ਤੇ ਤੁਹਾਡੇ ਕੰਪਿਊਟਰ ਤੇ ਜਾਂ ਮੋਬਾਈਲ ਤੇ ਤੁਹਾਨੂੰ ਮੈਸੇਜ ਆ ਜਾਏਗਾ ਵੀ ਚਲੋ ਭਾਈ ਦੂਜੀ ਮੰਜ਼ਿਲ ਤੇ ਚਲੇ ਜਾਓ ਜਾਂ ਤੀਜੀ ਮੰਜ਼ਿਲ ਦੇ ਵਿੱਚ ਚਲੇ ਜਾਓ ਜਾਂ ਚੌਥੀ ਤੇ ਚਲੇ ਜਾਓ ਜਾਂ ਗਰਾਊਂਡ ਤੇ ਜਾਂ ਘਰ ਨੂੰ ਵਾਪਸ ਚਲੇ ਜਾਓ, ਕੁਛ ਨਹੀਂ ਹੈਗਾ। ਸੋ ਦੇਰ ਵੋਂਟ ਬੀ ਮਚ ਟਾਈਮ ਵੇਸਟੇਜ, ਡਿਸਟਰਕਸ਼ਨ ਜਿਹੜੀ ਹੋ ਜਾਂਦੀ ਹੈ ਉਸ ਟਾਈਮ ਦੇ ਵਿੱਚ, ਬੋਡੀ ਦੇ ਵਿੱਚ ਪ੍ਰੋਬਲਮ ਆ ਜਾਂਦੀ ਹੈ, ਉਹ ਰੁਕ ਸਕੇਗੀ। ਔਰ ਲਾਸਟ ਮੈਂ ਇੱਕ ਹੋਰ ਐਗਜ਼ਾਮਪਲ ਦੇਣਾ ਚਾਹੁੰਦਾ, ਜਿਹੜੀਆਂ ਅਸੀਂ ਕਾਰਸ ਦੇ ਵਿੱਚ, ਮੈਂ ਚੰਡੀਗੜ੍ਹ ਤੋਂ ਕਿਉਂਕਿ ਗੱਲ ਕਰ ਰਹੇ, ਸਾਡੇ ਚੰਡੀਗੜ੍ਹ ਦੇ ਵਿੱਚ ਕੀ ਹੈ ਕਿ ਸਪੀਡ ਦੇ ਕੈਮਰਾਜ਼ ਲੱਗੇ ਹੋਏ ਹੈ, ਜਿੱਦਾਂ ਬਾਹਰਲੇ ਮੁਲਕਾਂ ਦੇ ਵਿੱਚ ਲੱਗੇ ਹੁੰਦੇ ਨੇ, ਉਹਨੇ ਜੇ ਤੁਹਾਡੀ ਸਪੀਡ ਜਿਹੜੀ ਹੈ ਜ਼ਰਾ ਕੁ ਵੀ ਵੱਧ ਗਈ 60 ਤੋਂ ਜਾਂ 50 ਤੋਂ, ਜਿੰਨੀ ਵੀ ਨਿਰਧਾਰਤ ਕੀਤੀ ਹੋਈ ਹੈ ਸਪੀਡ, ਤਾਂ ਤੁਹਾਡਾ ਚਲਾਨ ਤੁਹਾਨੂੰ ਕਿਤੇ ਭੁਗਤਣ ਜਾਣ ਦੀ ਲੋੜ ਨਹੀਂ ਹੈਗੀ, ਘਰੇ ਪਹੁੰਚ ਜਾਏਗਾ। ਇਹੀ ਚੀਜ਼ ਜਿਹੜੀ ਹੈ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਜ਼ਿਆਦਾ ਐਕਸਪੈਂਡ ਹੋਏਗੀ। ਤੁਹਾਡੇ ਕਾਗਜ਼ ਜਿਹੜੇ ਨੇ ਕਾਰ ਦੇ, ਤੁਹਾਡੀ ਕਾਰ ਦੇ ਵਿੱਚ ਜਿਹੜੇ ਕਾਗਜ਼ ਪਏ, ਕਾਰ ਦਾ ਮਾਡਲ, RC ਦੇ ਉੱਤੇ ਇਨਫੋਰਮੇਸ਼ਨ, ਕਿਆ ਤੁਸੀਂ ਸ਼ਰਾਬ ਪੀ ਕੇ ਕਾਰ ਤਾਂ ਨਹੀਂ ਚਲਾ ਰਹੇ? ਜਿਹੜੀ ਅੱਜ ਦੀ ਡੇਟ ਦੇ ਵਿੱਚ ਐਲਕੋਮੀਟਰ ਦੇ ਨਾਲ ਟੈਸਟ ਹੁੰਦੇ ਆ, ਜਦੋਂ ਤੁਸੀਂ ਲਾਲ ਬੱਤੀ ਦੇ ਖੜੇ ਹੋਵੋਗੇ ਤੁਹਾਡਾ ਟੈਸਟ ਆਪੇ ਹੀ ਹੋ ਜਾਣਾ, ਤੁਸੀਂ ਕਾਰ ਦੇ ਵਿੱਚ ਬੈਠੇ, ਤੁਹਾਡੀ ਕਾਰ ਦੇ ਸੈਂਸਰਸ ਨੇ ਆਪੇ ਸਾਰੀ ਰਿਪੋਰਟ ਉੱਥੇ ਭੇਜ ਦੇਣੀ ਹੈ। ਸੋ ਦਿਸ ਇਜ਼ ਗੋਇੰਗ ਟੂ ਬੀ ਇੰਡਸਟਰੀਅਲ ਰੈਵੋਲਿਊਸ਼ਨ 5, ਇਹ ਉਦਯੋਗਿਕ ਕ੍ਰਾਂਤੀ 5 ਆਏਗੀ, ਜਿਹੜੀ ਕਿ ਤੁਸੀਂ ਗੱਲ ਕੀਤੀ 2024 ਤੋਂ ਸ਼ੁਰੂਆਤ ਹੋ ਜਾਏਗੀ ਜੀ।
राजीव जी तुसी बहुत एक्साइटेड हो इस चीज़ नू लेके, मैं इस चीज़ नू देख सकता हाँ, थोड़ियां गल्लां तो पता लग रहा है, और थोड़े नाल होर भी बहुत लोग ने जो इस तरह एक्साइटेड ने, बहुत कुछ टेक्नोलॉजी लेके आ रही है। इहदा एक दूसरा पक्ष भी आके आपां लैके चलदे। आई एम नॉट नैगेटिव, मैं वैसे ही गल करन जा रहा। जिस तरह सैलफोन असी इस्तेमाल किए तो चंडीगढ़ की तुसी एग्जाम्पल दी है कि चंडीगढ़ के बर्ड्स चिड़ियाँ बहुत घट देखने मिलदियां ने, क्योंकि रेज का वो जड़ियाँ तिरंगा निकल दिया ने सैटेलाइट दियाँ और जो भी टावर्स तो निकल दिया ने उन्होंने वो उत्ते असर होंदा है। इस करके चिड़ियाँ चंडीगढ़ छड़ के चली गई या परिंदे घट होंगे ने, ये तमाम थ्यूरीज भी सामने आई सी। और उस तरह ही इंसान के जिसम के उत्ते इन्ना तरंगा का इन्हों रेज का जड़िया ये निकल दिया ने, जिदे जरिए कम्यूनीकेशन हों साडे ब्रेन ते साडे बॉडी सैल्स के उत्ते इहदा की असर होंदा है, ये भी जरूर देखण दी गल है। क्योंकि जो साइंस दे एक्सपर्ट्स ने वो कहिंदे ने कि जो 4G तो 5G वल या अगे होर जी दे वल असी जाने आ, उहदा साडी बॉडी ते साडी सोच दे उत्ते साडे दिमाग दे उत्ते ब्रेन सैल्स दे उत्ते प्रकृति दे उत्ते असर पैंदा है। हो सकदा है कि वो सिग्नल नूं पास करन वास्ते सानूं होर दरखत कटने पैण, होर प्रकृति का सानू नाश करना पवे, क्योंकि ज्यों ज्यों मानव विकास करेगा त्यों त्यों प्रकृति का नाश होएगा। असी ये देखते दे हाँ उन्हें प्रकृति नू नाल किवें लैके चलना है, मनुख के दिमाग नू मनुख के शरीर नू नाल किवें लैके चलना ताकि बुरा प्रभाव ना पड़े, ये भी एक ऑस्पेक्ट है जिहदे बारे सानू विचार करना पवेगा। टैक्नोलॉजी ऑफकोर्स असी एक्साइटिड होंने नाल इहदे जिहड़े बैड इफेक्ट्स ने उहनू नाल लैके चलीए ताकि कुछ भी नैगेटिविटी ना होवे, सब दा सब फायदा होवे इंसान दे जीवन नू। सो इस चीज़ नू सानू देखना पएगा कि असी किन्ना टैक्नोलॉजी दे उत्ते डिपेंड करदे हाँ ताकि मनुख दी जो ह्यूमन दी जो इंटैलीजेंस कुदरती है वह कितने पिछे ना पै जाए, कि मशीना वो ह्यूमन इंटैलीजेंस के उत्ते हावी हो जाए, क्योंकि मशीना किनिया भी एडवांस क्यों ना हो राजीव जी वो उस तरह क्रिएटिव नहीं हो सकती जिस तरह एक इंसान एक ह्यूमन बीइंग क्रिएटिव हो सकता है। उसकी कुदरती समर्था तो कोई भी ऑल्टरनेटिव नहीं हो सकता, उसकी कुदरती समर्था का कोई विकल्प नहीं हो सकता, क्योंकि असं जानते हैं जो नेचर ने गिफ्ट की है ह्यूमन बीइंग वो किसी मशीन को नहीं हो सकती। सो थैंक यू सो मच, तुसी अपनी रिसर्च साढ़े नाल सांझी कीती, सानू एनलाइटन कीता, और 2024 दे विच जो नवीं नवीं टेक्नोलॉजीज आ रही ने उहदे बारे सानू जाणू करवाया। और मेरी एक रिक्वेस्ट है कि जदों तुसी वो ड्रोन खरीदोगे ना उड्डण वाला, तो मैनू जरूर उहदे विच घुमाण लैके जाइयो, मैं तुहाडे नाल जरूर सैर करना चाहवांगा, भावें 1.5 करोड़ का 2 करोड़ का जिन्ने का भी आउंदा है। आई वुड लाइक टू ट्रैवल विद यू। ना सर, जे वो ड्रोन मैं खरीद ले, मैं अगला प्रोग्राम थोड़े स्टूडियो दे विच बैठ के करांगा, मैनू चंडीगढ़ भी तो करन दी लोड़ नहीं पड़ेगी। वेरी नाइस, सो असी एप्रिशिएट कर दिया तुहाडे इस जेस्चर नू। थैंक यू सो मच राजीव जी, एंड गुड लक, बहुत वधिया रहा अज दा सैशन थोड़े नाल, और असी इसे तरह ही थोड़े तक अप्रोच करते रहेंगे, नवे नवे विषय लैके अपने दर्शकों नू इंट्रोड्यूस करते रहेंगे। थैंक यू सो मच राजीव जी। थैंक यू सर, थैंक यू। अपने दर्शकों नू असी गुजारिश करते हैं कि अपने विचार सानू जरूर इनबॉक्स करो इस सबजैक्ट के उत्ते, ते साडा चैनल पंजाब मिल USA TV जरूर सबसक्राइब करो। सत श्री अकाल।